सर की नाम है तुहाडा? जतिंदर सिंह जी। सर जिहड़ा लंगर लाया जा रहा है जी जिहड़ा गुरपुरब ते, इहदे बारे दस्सो जी, लंगर लग रहा है जिहड़ा। ਇਹ ਲੰਗਰੀ ਸਾਡੇ ਗੁਰੂ ਕਿਰਪਾ ਗਰੁੱਪ ਵੱਲੋਂ ਤੇ ਪਿੰਡ ਦੇ ਸਹਿਯੋਗ ਨਾਲ ਲਾਇਆ ਜਾਂਦਾ ਜੀ। ਹਾਂਜੀ, ਇਹ ਸਾਡੀ ਲੰਗਰ ਲਾਉਣ ਦੀ ਬਸ ਇਹੀ ਹੈਗੀ ਜੀ ਕਿ ਜਿਹੜੇ ਨਵੀਂ ਪਨੀਰੀ ਹੈ ਸਾਡੀ ਉਹ ਨਸ਼ਾ ਤੋਂ ਰਹਿਤ ਹੋਵੇ। ਹਾਂਜੀ, ਤਾਂ ਕਿ ਗੁਰੂਆਂ ਨਾਲ ਜੁੜੇ। ਹਾਂਜੀ, ਤੇ ਚੰਗੇ ਕੰਮ ਕਰੇ ਪਿੰਡ ਦੇ, ਤਾਂ ਪਿੰਡ ਦਾ ਸਾਡੇ ਦਾ ਨਾਂ ਰੋਸ਼ਨ ਹੋਵੇ। ਹਾਂਜੀ, ਸਾਡਾ ਇਹੀ ਹੈ ਜੀ ਕਿ ਲੰਗਰ ਚੱਲਦਾ ਰਹੇ ਤੇ ਪਿੰਡ ਦਾ ਨਾਂ ਰੋਸ਼ਨ ਹੁੰਦਾ ਰਹੇ। ਠੀਕ ਸਰ, ਸਾਡੇ ਸਾਨੂੰ ਪਤਾ ਲੱਗਿਆ ਕਿ ਤੁਸੀਂ ਜਦੋਂ ਕੋਈ ਬਿਮਾਰ ਹੁੰਦਾ ਤੇ ਉਹਦੇ ਵਾਸਤੇ ਪੈਸੇ ਇਕੱਠੇ ਵੀ ਕਰਦੇ ਹੋ, ਉਹਦੇ ਬਾਰੇ ਸਰ ਸਾਨੂੰ ਦੱਸੋ। ਹਾਂਜੀ, ਗੁਰੂ ਕਿਰਪਾ ਗਰੁੱਪ ਹੀ ਜਦੋਂ ਕੋਈ ਕਿਸੇ ਗਰੀਬ ਭਰਾ ਤੇ ਦੁੱਖ ਜਾਂ ਤਕਲੀਫ ਹੁੰਦੀ ਜੀ ਕੋਈ, ਹਾਂਜੀ, ਤੇ ਉਹਦੇ ਵਾਸਤੇ ਅਸੀਂ ਜੋ ਵੀ ਸਾਡੇ ਤੋਂ ਸਰਦਾ, ਹਾਂਜੀ, ਜੋ ਵੀ ਕੋਈ ਸਾਡੇ ਗੁਰੂ ਕਿਰਪਾ ਗਰੁੱਪ ਦੇ ਮੈਂਬਰ ਦਿੰਦੇ ਜੀ, ਅਸੀਂ ਉਹ ਉਹਨਾਂ ਦੇ ਉਹਨਾਂ ਨੂੰ ਦਿੰਦੇ ਜੀ, ਤਾਂ ਕਿ ਉਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਹੋ ਸਕੇ। ਠੀਕ ਹੈ ਸਰ, ਧੰਨਵਾਦ ਜੀ ਬਹੁਤ। ਪਹਿਲੀ ਗੱਲ ਤਾਂ ਜੀ ਸਾਡੇ ਵੱਲੋਂ ਸਾਰੇ ਗੁਰੂ ਕਿਰਪਾ ਗਰੁੱਪ ਵੱਲੋਂ ਨਵੇਂ ਸਾਲ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਤੇ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਜੀ। ਅਸੀਂ ਆਏ ਸਾਲ ਲੰਗਰ ਲਾਇਆ ਜਾਂਦਾ ਇੱਥੇ, ਸਾਡਾ ਇੱਕ ਨਵੀਂ ਪਨੀਰੀ ਆ ਜੀ, ਇਹ ਲੰਗਰ ਲਾਉਂਦੀ ਆ ਇੱਥੇ, ਆਏ ਸਾਲ ਲੰਗਰ ਲਾਉਂਦੀ ਆ। ਚਲੋ ਚਲੋ, ਤੇ ਲੰਗਰ ਕਿਉਂ ਲਾਇਆ ਜਾਂਦਾ? ਕਿਉਂਕਿ ਨਸ਼ਿਆਂ ਵੱਲ ਤੋਂ ਰੋਕਿਆ ਜਾ ਰਿਹਾ ਸਾਰਿਆਂ ਨੂੰ, ਹਾਂਜੀ, ਕਿ ਸਹੀ ਪਾਸੇ ਲਾ ਰਹੇ ਹਾਂ। ਜਿੰਨੇ ਵੀ ਲੋਕ ਬੱਚੇ ਹੈਗੇ ਆ ਸਾਡੇ ਨਾਲ ਗਰੁੱਪ ਵਾਲੇ ਹੈਗੇ ਆ, ਅਸੀਂ ਇਹੀ ਚਾਹੁੰਦੇ ਹਾਂ ਵੀ ਕੋਈ ਨਵੀਂ ਪਨੀਰੀ ਗਲਤ ਪਾਸੇ ਨਾ ਜਾਵੇ, ਆਪਣੇ ਗੁਰੂਆਂ ਦੇ ਨਾਲ ਜੁੜ ਕੇ ਰਹਿਣ ਜੀ। ਕੀ ਨਾਮ ਹੈ ਜੀ ਤੁਹਾਡਾ? ਗੁਰਪਾਲ ਸਿੰਘ ਜੀ। ਹਾਂਜੀ ਸਰ, ਤੁਹਾਡੇ ਵੱਲੋਂ ਜਿਹੜਾ ਲੰਗਰ ਲਾਇਆ ਗਿਆ ਜੀ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ ਜੀ। ਇਹ ਲੰਗਰ ਆ ਜੀ ਸਾਡਾ ਗੁਰੂ ਕਿਰਪਾ ਗਰੁੱਪ ਦਾ ਸਾਂਝਾ ਲੰਗਰ ਲੱਗਦਾ ਜੀ, ਸਾਰੇ ਪਿੰਡ ਦੇ ਸਹਿਯੋਗ ਨਾਲ ਸਾਨੂੰ ਪਿੰਡ 'ਚੋਂ ਬਹੁਤ ਮਦਦ ਮਿਲਦੀ ਹੈ ਇਸ ਲੰਗਰ ਦੀ। ਹਰ ਵਾਰੀ ਅਸੀਂ ਜਦੋਂ ਗੁਰਪੁਰਬ ਹੁੰਦਾ ਉਦੋਂ ਖੀਰ ਲਾਉਂਦੇ ਹਾਂ ਜੀ, ਹਾਂਜੀ, ਅਤੇ ਜਦੋਂ ਗਰ ਇੱਥੇ ਇੱਕ ਮੇਲਾ ਲੱਗਦਾ, ਬਰਸੀ ਆਉਂਦੀ ਹੈ ਬਾਬੇ ਦੀ, ਹਾਂਜੀ, ਜੰਡ ਵਾਲੇ ਭੀਮੇਸ਼ਾ, ਉੱਥੇ ਅਸੀਂ ਛਬੀਲ ਲਾਉਂਦੇ ਹਾਂ ਜੀ। ਸਾਡੀ ਕੋਸ਼ਿਸ਼ ਆ ਜੀ ਕਿ ਜਿਹੜੇ ਨਵੀਂ ਪੀੜ੍ਹੀ ਵੀ ਇਹੀ ਕੰਮ ਕਰੇ ਕਿ ਲੰਗਰ ਲਾਵੇ ਅਤੇ ਨਸ਼ਿਆਂ ਤੋਂ ਰਹਿਤ ਹੋਵੇ ਅਤੇ ਇਹਨਾਂ ਦਾ ਚੰਗੇ ਪਾਸੇ ਧਿਆਨ ਜਾਵੇ, ਅਤੇ ਇਹ ਨਵੀਂ ਪਨੀਰੀ ਕਰ ਵੀ ਰਹੀ ਹੈ ਜੀ। ਨੌਜਵਾਨ ਮੁੰਡੇ ਆ, ਵਧੀਆ ਸੋਹਣਾ ਕੰਮ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।